बिस्मिल्लाहिर्रहमानिर्रहीम सलाम अलैकुम साढ़े दुआ के साथ भैन भाई अल्लाह खुश रखे शादो आबाद रखिए इसे दुआ कर दें अज की वीडियो शुरू अज की वीडियो शुरू करने तो पहले छोटी जी गुजारिश करें भैन भी ने मेरे चैनल आस्ते भी सब्सक्राइब नहीं किया मेरे चैनल आस्ते भी सब्सक्राइब कर लो तो बैल का बटन लाजमी प्रेस कर लो ताकि मेरी आने वाली हर वीडियो तेरे तक बार वक्त पहुँचती रहे। कर दें जी अज की वीडियो शुरू। अज माशाल्लाह जी एक दफ़ा फिर रगड़ाई का जो काम से शुरू अज जो फर्स्ट टाइम दिखाया किचन की साड़ी कटाई जी शुरू हो गई है तो किचन की एक कटाई जी फाइनल हो गई है तो दूसरी कटाई भाई कर लगे है तो आप भी देखता अंदर चल क्योंकि मैं खाना लैन गया होया आया तो एक जी कटाई किचन की फाइनल हुई सी हूँ दोबारा चलता मैं भी अंदर खाना शाना खा लिया खाना खा के अंदर चलते चल के अपने दान भी शेयर कर रहे हैं अज का जोड़ा काम शबाज भाई ने किस तरह का किया माशाल्लाह हर रोज़ रोज़ फर्श की जी लुक आई जा रही है शबाज भाई हर रोज़ रोज़ फर्श चमकाई जाते हैं जी समझ नहीं आती है। हाँ जी फर्श सुखाना भी हूँ अच्छा चलो तुम एन सवार के पानी सूख दो ना उत्तों वैपर नाल तो फिर वो कोने कोने सवार के सैड तो वैपर मार लिया ना जो कि माड़ा मोटा कित है वह खुशक हो जाएगा ना अच्छा बस हूँ इस तो बाद ग्रेंडर का काम वा सही है ग्रैंडर का काम मेरा भी इस तरह करना वा आपा कि आपा ना पालिश नहीं मारनी कोनिया दे विच जिहड़े पत्तियां दे चमक वाले पत्ते होंदे ना उह तुहानूं मैं लिया के दवांगा तुहानूं दसणा है आपा उह पत्ते मारने ठीक है ना सारी बट्टियां दी चमक बट्टियां दी चमक घिओ और तेल वो नहीं मारना जिहड़ी घिओ वाली पालिश होंदी ना वह नहीं मारनी हैगी ना तेल मारना ये उपर फर्श दे जिस तरह साडा चिट्टा फर्श हैगा ना हुण जिस टाइम हुण इस टाइम लोक खड़ी है इस टाइम बिल्कुल इस तरह ही लोग सानूं लोक चाहिए है सही है ना क्योंकि घ्यो और तेल पावांगे तो ब्लैक ब्लैक हो जाना उपरों सही है ना। हाँ जी ना जी ना पालिश असी लागे नहीं लाउणी हैगी इहदे बाकी जी माशाल्लाह भाई हुणिआं ने जिहड़ा इधर किचन कर दिता होया किचन की कटाई भी हो गई है जी किचन में तकरीबन ही सारा मार्बल वाइट ही लग्या सी तो वाइट ही निकलिया सारा मार्बल पट्टी नाल भाई माशाल्लाह वैसे ही फर्श जिहड़ा ना सोहना हो गया ब्लैक पट्टी तो जोड़ शलैन बिल्कुल बिठा के लाए थे जोड़ के यह जो जोड़ ये भी कोना पट्टी हाँ जी भाई भाई मैं इसे तो माशाल्लाह लिया के लाई है ठीक है मैं भाई इसे तो माशाल्लाह बाहर लिया के लाई है तो उपर असी कलर भी ब्लैक कर दिता छत भी ब्लैक कर दी है यह जेडे विंडो दरवाजे चगाठ हर चीज़ ब्लैक ब्लैक हो जानी है हर चीज़ प्लाट भी अल्लाह ताला ने मैं समझ लो आवाज़ मार के दिता कि यह प्लाट इस कुछ लोकेशन के उत्ते जरा प्लाट मेरा होगा सामने फ्रंट से हर किसी के आँदे भी नज़र पैनी पिंड जो जाते भी बाहर निकलते भी आते सामने वो मेन रोड तो लखद सामने नज़र आना शुरू हो जाता सामने का मुसाफरखाना सामने वो सामने नज़र आना शुरू हो जाता इतना खंभे के नाल दी मुसाफरखाना नज़र आ रहा अगर भाई अमीरी गरीबी रब के हाथ पास जेहड़े जी बाकी जी अल्लाह खैर करे काम साडा शुरू है तो नाल नाल थोड़ा थोड़ा मशीन लग रही है लेकिन इतने तक असं उपर ना वो साड़ी स्कार्टिंग लग जानी है वो सानू टेंशन नहीं हैगी बस कोशिश यही है कि शबाज भाई ये जी सा फिनिशिंग है ये फाइनल कर लैन
ਸ਼ਿਸ਼ਬਾਦ ਭਾਈ ਇਹ ਤਾਂ ਹੁਣ ਤਾਂ ਕਟਾਈ ਨਹੀਂ ਹੋਣੀ, ਹੁਣ ਪਾਣੀ ਪੈਪ ਦੇ ਵਿੱਚੋਂ ਤਾਂ ਜਾਏਗਾ ਬਾਹਰ। ਸਹੀ ਹੋ ਗਿਆ, ਚਲੋ ਸਹੀ ਆ, ਹੁਣ ਪਾਣੀ ਪੈਪ ਵੱਲ ਦੀ ਉੱਧਰ ਤੇ ਜਾਂਦਾ ਰਹਿੰਦਾ ਨਾ ਫਿਰ ਪਰੇਸ਼ਾਨੀ। ਇਹ ਫਰਸ਼ ਦੇ ਉੱਤੇ ਪਾਣੀ ਨਹੀਂ ਖੁੱਲਦਾ, ਫਿਰ ਤੁਹਾਨੂੰ ਪਤਾ ਆਪਣੇ ਘਰ ਦਾ ਕੰਮ ਆਪਣੇ ਹੱਥੀਂ ਕੀਤਾ ਹੋਵੇ ਤਾਂ ਬੰਦੇ ਨੂੰ ਮਾਣ ਹੁੰਦਾ ਆਪਣੇ ਕੰਮ ਕੀਤੇ ਦੇ ਉੱਤੇ। ਸ਼ਿਬਾਦ ਬਾਈ ਇੱਧਰ ਹੀ ਸਾਈਡ 'ਤੇ ਸਾਰੇ ਇਹਨਾਂ ਨੇ ਕੋਡ ਜਿਹੜੇ ਉਹ ਫਾਈਨਲ ਕਰ ਲਿਆ ਜੀ, ਹੁਣ ਸਿਰਫ ਰਹਿ ਗਿਆ ਇਹਨਾਂ ਦਾ ਇਹ ਨਾਲ ਨਾਲ ਗਰੈਂਡਰ ਦਾ ਕੰਮ, ਅਤੇ ਇਹ ਗਰੈਂਡਰ ਦਾ ਕੰਮ ਬਾਈ ਨੂੰ ਕਹਿੰਦੇ ਖੁਸ਼ਕ ਹੋ ਜਾਂਦੀ ਨਾ। ਹਾਂਜੀ ਸਹੀ ਆ, ਸਹੀ ਹੋ ਗਿਆ। ਹਾਂਜੀ ਪਾਲਿਸ਼ ਨਹੀਂ ਲਾਉਣੀ ਕਿਸੇ ਪਾਸੇ ਨਾ, ਪਾਲਿਸ਼ ਨਹੀਂ ਲਾਉਣੀ ਹੈਗੀ। ਚਲੋ ਜੀ ਅੱਲਾ ਪਾਕ ਬੁਰੀ ਨਜ਼ਰ ਤੋਂ ਬਚਾਵੇ। ਹਾਂਜੀ ਚਲੋ ਭਾਈ ਇਹ ਤੇਰੀ ਭਾਈ ਮਿਹਰਬਾਨੀ ਹੈ ਕਿ ਤੂੰ ਆਪਣੇ ਬੱਚੇ ਛੱਡ ਕੇ ਘਰ ਛੱਡ ਕੇ ਰਾਤ ਇੱਥੇ ਮੇਰੇ ਕੋਲ ਰਹਿੰਦਾ। ਮੇਰੇ ਕੋਲ ਆਪ ਇਹਦੇ ਨਾਲ ਦੀ ਰਜ਼ਾਈ ਆ, ਮੈਨੂੰ ਪਤਾ ਨਹੀਂ ਲੱਗਦਾ ਠੰਡ ਦਾ। ਹਾਂਜੀ ਚਲੋ ਅੱਛਾ ਕਰੋ ਕੰਮ, ਕੋਈ ਗੱਲ ਨਹੀਂ ਕਰੋ ਕੰਮ ਕਰੋ, ਆ ਕਿਚਨ ਫਾਈਨਲ ਕਰੋ ਨਾ ਅਤੇ ਫਿਰ ਆਪਣੇ ਭੈਣ ਭੈਣ ਸ਼ੇਅਰ ਕਰਦੇ ਹਾਂ ਜਿਸ ਟਾਈਮ ਕਿਚਨ ਫਾਈਨਲ ਹੁੰਦਾ। ਅਜੇ ਕਿਚਨ 'ਚ ਇੱਕ ਕੋਡ ਹੋਇਆ ਜੀ, ਦੂਸਰਾ ਕੋਡ ਹੋਣਾ ਵਾ, ਜੇ ਦੂਸਰਾ ਕੋਡ ਹੋਇਆ ਤਾਂ ਮਾਸ਼ਾਅੱਲਾ ਮਾਰਬਲ ਜਿਹੜਾ ਚਮਕ ਜਾਣਾ ਵਾ। ਬਸ ਜੀ ਅੱਲਾ ਪਾਕ ਅੱਗੇ ਦੁਆ ਕਿ ਅੱਲਾ ਪਾਕ ਸਾਨੂੰ ਰਹਿਣਾ ਨਸੀਬ ਕਰੇ ਔਰ ਮੇਰੇ ਬੱਚਿਆਂ ਨੂੰ ਹੰਢਾਉਣਾ ਨਸੀਬ ਕਰੇ, ਅਤੇ ਅੱਲਾ ਤਾਲਾ ਸਾਨੂੰ ਵੀ ਆਪਣੀ ਜ਼ਮਾਨ 'ਚ ਰੱਖੇ ਔਰ ਜਿਹੜੇ ਭੈਣ ਭੈਣ ਸਾਨੂੰ ਸਪੋਰਟ ਕਰ ਰਹੇ ਅੱਲਾ ਪਾਕ ਉਹਨਾਂ ਨੂੰ ਵੀ ਆਪਣੀ ਜ਼ਮਾਨ 'ਚ ਰੱਖੇ, ਖੁਸ਼ ਰੱਖੇ ਜੀ। ਅੱਛਾ ਜੀ ਅੱਜ ਬਸ ਕੰਮ ਥੋੜ੍ਹਾ ਹੀ ਕੰਪਲੀਟ ਹੋਇਆ ਸਾਡਾ, ਕਿਉਂਕਿ ਬੈਠਕ ਦੀ ਜਿਹੜੀ ਚਾਲ ਸੀਗੀ ਉਹ ਫਿਰ ਅੱਜ ਮਸ਼ਵਰਾ ਕੀਤਾ ਕਿ ਪਾਣੀ ਬੈਠਕ ਦਾ ਕਿੱਧਰ ਸਾਨੂੰ ਨਿਕਲਣਾ, ਕਿ ਬੈਠਕ ਦਾ ਮਲੈਵਰ ਰੱਖਿਆ ਬਿਲਕੁਲ ਇੱਕ, ਇਹ ਬੈਠਕ ਦੇ ਚਾਰੇ ਕੋਨੇ ਇੱਕੋ ਜਿਹੇ ਆ, ਇਹ ਚਾਰੇ ਕੋਨੇ ਇੱਕੋ ਜਿਹੇ ਇਸ ਤੋਂ ਰੱਖੇ ਕਿ ਅਗਰ ਕੱਲ੍ਹ ਨੂੰ ਲਹਿਮਤ ਦਿੰਦਾ ਤਾਂ ਬੈਠਕ ਦੇ ਵਿੱਚ ਪੈਨਲ ਕਰਵਾਉਂਦੇ ਹਾਂ ਨਾ ਜੀ, ਅਤੇ ਪੈਨਲ ਦੀ ਜਿਹੜੀ ਆ ਫਿਰ ਉਹ ਪਮੈਸ਼ ਉਹ ਇੱਕ ਰਹੇਗੀ, ਹਰ ਪਾਸਿਓਂ ਪੈਨਲ ਦੀ ਪਮੈਸ਼ ਇੱਕ ਰਹੇਗੀ। ਆ ਗਈ ਨਾ ਛੋਟੇ ਦਰਵਾਜ਼ੇ ਦਾ ਨੇ ਚਾਰ ਰੁਪਏ ਅੰਦਰ, ਬਸ ਸਹੀ ਹੈ, ਚਲੋ ਲਾ ਦਿਓ ਚਾਰ ਰੁਪਏ ਲਾ ਦਿਓ, ਓਕੇ ਬਸ ਠੀਕ ਹੈ। ਅਤੇ ਇਸ ਕਰਕੇ ਤਾਂ ਲੈਵਲ ਉਧਰਲੇ ਦਰਵਾਜ਼ੇ 'ਚ ਪਾਣੀ ਜਾਏਗਾ ਅਤੇ ਇੱਧਰਲੇ ਦਰਵਾਜ਼ੇ ਵਿੱਚ ਵੀ ਪਾਣੀ ਆਏਗਾ, ਠੀਕ ਹੈ। ਸਿਰਫ ਵਾਸ਼ਰੂਮ ਵਾਲੀ ਸਾਈਡ ਜਿਹੜੀ ਥੋੜ੍ਹੀ ਜਿਹੀ ਉੱਪਰ ਚੱਕ ਕੇ ਰੱਖੀ ਹੈ, ਇੱਥੇ ਥੱਲੇ ਵਾਲੀ ਸਾਈਡ 'ਤੇ ਸੀਮਟ ਨੀਰੂ ਲਾ ਕੇ ਅਤੇ ਗੱਟੂ ਲਾ ਦਿੱਤੇ ਆ, ਤਾਂ ਕਿ ਸਵੇਰ ਆਉਣ ਤੀਕਰ ਸੁਬਾਹ ਤੀਕਰ ਇਹ ਜੰਮ ਜਾਣਗੇ ਬਿਲਕੁਲ, ਸਵੇਰੇ ਪਾਣੀ ਦੀ ਕੋਈ ਪਰੇਸ਼ਾਨੀ ਨਹੀਂ ਬਣੇਗੀ ਜਿੱਦਾਂ ਆਣਗੇ ਬੈਠਕ 'ਚ ਮਸ਼ੀਨ ਲੈ ਕੇ ਆਣਗੇ ਰਗੜਾਈ ਵਾਲੇ ਭਾਈ, ਅਤੇ ਪਾਣੀ ਦੀ ਨਿਕਾਸੀ ਸ਼ੁਰੂ ਹੋ ਜਾਏਗੀ। ਇੱਧਰਲੀ ਸਾਈਡ 'ਤੇ ਵੀ ਲਾ ਦਿੱਤੇ ਗੱਟੂ ਜੀ, ਅਤੇ ਇਸ ਸਾਈਡ ਦੇ ਉੱਪਰ ਵੀ ਲਾ ਦਿੱਤੇ, ਰਾਸਤਾ ਬੰਦ ਕਰ ਰਿਹਾ ਸ਼ਬਾਜ਼ ਭਾਈ, ਇੱਥੇ ਨਹੀਂ ਸੋਣਗੇ ਅੱਜ ਜਾ ਰਹੇ ਹੋਏ ਘਰ, ਸੀੜੀਆਂ ਲਾ ਕੇ ਰਾਸਤਾ, ਪਾਣੀ ਵੀ ਚੱਕ ਕੇ ਅੰਦਰ ਰੱਖਣਾ ਯਾਰ। ਅਤੇ ਇਸੇ ਤਰ੍ਹਾਂ ਜੀ ਆਹ ਜਿਹੜੀ ਸਾਈਡ ਸੀਗੀ ਇਹ ਵੀ ਬੰਦ ਕਰ ਦਿੱਤੀ ਹੈ, ਇਹਦਾ ਵੀ ਸਿਰੇ ਬੰਨੀਆਂ ਲਾਵਾਂਗੇ ਇੱਥੋਂ ਐਂ ਨੂੰ ਸਿੱਧੀਆਂ ਬੰਨੀਆਂ ਲਾ ਕੇ ਪਾਣੀ ਇਹਦਾ ਵੀ ਉਸ ਖਾਲੀ ਦੇ ਵਿੱਚ ਚਲਾ ਜਾਏਗਾ, ਤਾਂ ਕਿ ਸਾਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਬਣੇ, ਨੀਆਂ ਦੇ ਨਾਲ ਪਾਣੀ ਨਾ ਜਾਵੇ। ਫਿਲਹਾਲ ਹਰ ਤਰਫੋਂ ਅੱਲਾ ਪਾਕ ਦੀ ਲੱਖ ਲੱਖ ਵਾਰੀ ਕਰਮ ਨਵਾਜ਼ੀ, ਲੱਖ ਲੱਖ ਅੱਲਾ ਪਾਕ ਦਾ ਸ਼ੁਕਰ ਅਦਾ ਕਰੀਏ ਲੱਖ ਲੱਖ ਵਾਰੀ, ਕਿ ਹਰ ਪਾਸਿਓਂ ਹਰ ਪਾਸਿਓਂ ਮਾਸ਼ਾਅੱਲਾ ਮਾਸ਼ਾਅੱਲਾ, ਸ਼ੁਕਰ ਆ ਮਾਲਕ ਦਾ ਕਿ ਆਪਣੀ ਹਿਫਜ਼-ਅਮਾਨ 'ਚ ਰੱਖਿਆ ਹੋਇਆ ਅੱਲਾ ਪਾਕ ਨੇ ਸਾਨੂੰ, ਹਰ ਪਾਸਾ ਨੂੰ ਕੋਈ ਟੈਨਸ਼ਨ ਨਹੀਂ ਕੋਈ ਪਰੇਸ਼ਾਨੀ ਨਹੀਂ ਹੈਗੀ ਫਿਲਹਾਲ। ਬਾਕੀ ਜੀ ਜਾ ਰਹੇ ਹਾਂ ਵਾਪਸ ਕਿਚਨ 'ਤੇ, ਹੋ ਗਿਆ ਅੱਗੇ ਵੀ ਮੈਂ ਦਿਖਾਇਆ ਸੀਗਾ, ਅਤੇ ਇਹ ਜਿਹੜੇ ਕੱਪ ਜੇ ਜੀ ਚਾਹੇ ਵਾਲੇ ਯਾਰ ਇਹਦਾ ਹੀ ਕਰਨਾ ਅਲਮਾਰੀ ਰੱਖ ਦਈਏ, ਚਲੋ ਕੱਪ ਚਾਹੇ ਵਾਲੇ ਅੰਦਰ ਰੱਖ ਦੇਣੇ, ਰੋਟੀ ਵਾਲੇ ਬਰਤਨ ਲੈ ਜਾਂਦੇ ਨਾਲ, ਲੈ ਲਓ ਬਰਤਨ ਲੈ ਲਓ ਰੋਟੀ ਵਾਲੇ ਨਾਲ, ਠੀਕ ਹੈ ਜੀ। ਹਨੇ ਨਹੀਂ ਉਹਨੂੰ ਕਿ ਜਿੱਥੇ ਨੂੰ ਅੰਦਰ ਰੱਖੋ ਅੰਦਰ ਰੱਖ ਦਿਉ, ਉਹਨੂੰ ਕੋਈ ਲੈ ਨਾ ਜਾਵੇ ਚੱਕ ਕੇ ਨੂੰ, 1200 ਰੁਪਇਆ ਤਾਂ ਬਲੋ ਬਾਹ ਜਿਹੜਾ। ਬਾਕੀ ਮਾਸ਼ਾਅੱਲਾ ਜੀ ਕੰਮ ਇੱਧਰੋਂ ਅੱਜ ਜਿਹੜਾ ਅਸੀਂ ਕੰਪਲੀਟ ਕੀਤਾ, ਬਸ ਆਹ ਕਿਚਨ ਦੀ ਕਟਾਈ ਕੀਤੀ ਹੈ ਭਾਈ ਨੇ, ਅਤੇ ਇਹ ਵੀ ਟਾਈਮ ਨਾਲ ਹੀ ਜਾ ਰਿਹਾ, ਕਹਿੰਦੇ ਮੈਂ ਜਾਣਾ ਵਾ ਥੋੜ੍ਹਾ ਕੰਮ ਆ ਇਹਨਾਂ ਨੂੰ, ਅਤੇ ਇੱਧਰ ਜਿਹੜੇ ਪਿੱਛੇ ਵਾਲੇ ਫਰਸ਼ ਸੀਗੇ ਅੱਗੇ ਅਸੀਂ ਮੈਂ ਦਿਖਾਇਆ ਪਿੱਛੇ ਵਾਲੇ ਜਿਹੜੇ ਫਰਸ਼ ਸਾਰੇ ਧੋ ਕੇ ਅਤੇ ਸਾਫ਼ ਸੁਥਰੇ ਕਰ ਦਿੱਤਾ, ਤਾਂ ਕਿ ਫਰਸ਼ ਖੁਸ਼ਕ ਹੋਣ ਅਤੇ ਭਾਈ ਹੁਣੀ ਵਾਪਸੀ ਆ ਕੇ ਆਪਣਾ ਰਗੜਾਈ ਦਾ ਕੰਮ ਕਰ ਲੈਣ ਗਰੈਂਡਰ ਦਾ। ਮੌਸਮ ਕਾਫੀ ਹੱਦ ਤੀਕਰ ਹੋ ਚੁੱਕਿਆ ਵਾ ਖਰਾਬ, ਅਤੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਜੀ ਟਾਈਮ ਨਾਲ ਹੀ, ਬਸ ਨਿਕਲਦੇ ਅਸੀਂ ਵੀ ਆਪਣੇ ਘਰ, ਅਤੇ ਆਪਣੇ ਭੈਣ ਭਈਆਂ ਕੋਲੋਂ ਵੀ ਲੈਂਦੇ ਹਾਂ ਇਜਾਜ਼ਤ, ਖੁਦਾ ਹਾਫਿਜ਼।